ਜਿੱਦਾਂ ਕਿ ਤੁਸੀਂ ਜਾਣਦੇ ਹੋਵੋਗੇ ਕਿ ਇਮੀਗ੍ਰੇਸ਼ਨ ਨਿਊਜ਼ੀਲੈਂਡ ਨੇ 10 ਟ੍ਰੇਡ ਆਕੂਪੇਸ਼ਨ ਜਿਹੜੇ ਉਹ ਗ੍ਰੀਨ ਲਿਸਟ ਦੇ ਵਿੱਚ ਐਡ ਕੀਤੇ ਨੇ। ਉਹਨਾਂ ਚੋਂ ਇੱਕ ਜਿਹੜਾ ਸਭ ਤੋਂ ਇੰਪੋਰਟੈਂਟ ਆਕੂਪੇਸ਼ਨ ਹੈਗਾ ਦੈਟ ਇਜ਼ ਵੈਲਡਰ ਫੈਬਰੀਕੇਟਰ। ਬਟ ਐਜ਼ ਅ ਵੈਲਡਰ ਫੈਬਰੀਕੇਟਰ ਜੌਬ ਸਿਕਿਉਰ ਕਰਨ ਲਈ ਤੁਹਾਨੂੰ ਕੁਆਲੀਫਾਈਡ ਹੋਣਾ ਜ਼ਰੂਰੀ ਹੈ। ਸੋ ਅੱਜ ਆਪਾਂ ਹੈਗੇ ਆ NZ ਵੈਲਡਿੰਗ ਸਕੂਲ ਦੇ ਵਿੱਚ, ਜੋ ਕਿ ਆਫਰ ਕਰਦੇ ਨੇ ਲੈਵਲ 3 ਐਂਡ ਲੈਵਲ 4 ਇਨ ਵੈਲਡਿੰਗ, which means ਕਿ ਇਹ ਕੋਰਸ ਕੰਪਲੀਟ ਕਰਨ ਤੋਂ ਬਾਅਦ there is an opportunity ਕਿ ਤੁਸੀਂ ਜੌਬ ਸਿਕਿਉਰ ਕਰ ਸਕਦੇ ਹੋ ਐਜ਼ ਅ ਵੈਲਡਰ ਐਂਡ ਸਰਟਨ ਰਿਕੁਆਇਰਮੈਂਟਸ ਮੀਟ ਕਰਨ ਤੋਂ ਬਾਅਦ ਤੁਸੀਂ ਆਪਣੀ ਰੈਜ਼ੀਡੈਂਸੀ ਵੀ ਪਾ ਸਕਦੇ ਹੋ। ਸੋ ਜਿਹੜੇ ਲੋਕੀ ਆਲਰੇਡੀ ਸਟੱਡੀ ਵੀਜ਼ਾ ਤੇ ਹੈਗੇ ਨੇ ਜਾਂ ਫਿਰ ਪੋਸਟ ਸਟੱਡੀ ਵਰਕ ਵੀਜ਼ਾ ਤੇ ਹੈਗੇ ਨੇ ਜਾਂ AWV ਤੇ ਹੈਗੇ ਨੇ ਜਾਂ ਪਾਰਟਨਰਸ਼ਿਪ ਵਰਕ ਵੀਜ਼ਾ ਤੇ ਹੈਗੇ ਨੇ, ਸੋ ਡਿਪੈਂਡਿੰਗ ਅਪਨ ਦਾ ਕ੍ਰਾਈਟੇਰੀਆ ਜਾਂ ਫਿਰ ਸਟੱਡੀ ਵੀਜ਼ਾ ਪਾ ਕੇ ਜਾਂ VOC ਪਾ ਕੇ ਤੁਸੀਂ ਇਹ ਕੋਰਸ ਜਿਹੜਾ ਕੰਪਲੀਟ ਕਰ ਸਕਦੇ ਹੋ। ਵਧੇਰੀ ਜਾਣਕਾਰੀ ਲਈ ਤੁਸੀਂ ਸਾਨੂੰ ਕੰਟੈਕਟ ਕਰ ਸਕਦੇ ਹੋ ਐਂਡ ਵਿਲ ਬੀ ਮੋਰ ਦੈਨ ਹੈਪੀ ਟੂ ਅਸਿਸਟ ਯੂ। ਥੈਂਕ ਯੂ।